ਹੁਣ ਦੁਕਾਨ ਤੇ ਪਹੁੰਚ ਗਏ ਆ ਦੁਕਾਨ ਸਵਾਲ ਸਰ ਆਪਣਾ ਪਿੰਡ ਕਿੱਥੇ ਜਿਹੜਾ ਨਵਾਂ ਲਿਆਂਦਾ ਨਵਾਂ ਪਿੰਡ ਵੀ ਸੋਹਣਾ ਮੈਨੂੰ ਤਾਂ ਐਸੀ ਕਾਲਾ ਜਾਣਾ ਹੋਵੇ ਬਸ ਵਧੀਆ guys. पत्ती फोन कर रहे हैं ऑलमोस्ट काम तो हो गया बस थोड़ा बहुत रह गया काम हम दिखाने नाल दी नाल ही देखिए लो आ खड़ा जगजोत चल रहा काम